ਤੁਹਾਨੂੰ ਕੀ ਪ੍ਰੋਬਲਮ ਕੀ ਹੈ ਜੀ? ਜੀ ਮੈਨੂੰ ਬੈਕ ਬੋਨ ਵਿੱਚ ਬਹੁਤ ਪੇਨ ਰਹਿੰਦੀ ਹੈ। ਲੋਅਰ ਬੈਕ ਦੇ ਵਿੱਚ ਪੇਨ ਆਉਂਦੀ ਹੈ ਜੀ? ਲੋਅਰ ਬੈਕ 'ਚ। ਅੱਛਾ, ਤੇ ਕੋਈ ਚੱਲਣ ਫਿਰਨ 'ਚ ਵੀ ਤੁਹਾਨੂੰ ਤਕਲੀਫ ਮਹਿਸੂਸ ਕਰਦੇ ਹੋ ਤੁਸੀਂ? ਜੀ ਜਦੋਂ ਮੈਂ ਚੱਲਦੀ ਆ ਉਦੋਂ ਮੈਨੂੰ ਜ਼ਿਆਦਾ ਪੇਨ ਹੁੰਦੀ ਆ। ਮੇਰੇ ਲੈਫਟ ਸਾਈਡ ਸਾਰੀ ਲੱਤ ਲੈਫਟ ਵਿੱਚ ਸਾਈਡ ਦਰਦ ਹੁੰਦੀ ਹੈ। ਮਤਲਬ ਆ ਪੂਰੀ ਲੈਫਟ ਲੱਤ ਦੇ ਵਿੱਚ ਤੁਹਾਡੇ ਪੇਨ ਜਾਂਦੀ ਆ? ਜੀ। ਤੁਰਨ ਲੱਗੇ ਵੀ ਟ੍ਰਿਗਰ ਕਰਦੀ ਹੈ ਕਾਫੀ? ਹਾਂਜੀ। ਤੇ ਪੌੜੀਆਂ ਚੜ੍ਹਨ ਉਤਰਨ ਲੱਗੇ ਵੀ? ਜੀ ਉਦੋਂ ਵੀ ਮੇਰੇ ਨੀ ਲੈਵਲ ਤੇ ਜ਼ਿਆਦਾ ਪੇਨ ਹੁੰਦੀ ਆ। ਫਿਰ ਨੀ ਲੈਵਲ ਤੇ ਜ਼ਿਆਦਾ ਪੇਨ ਹੁੰਦੀ ਹਾਂਜੀ। ਹੈ। ਤੁਸੀਂ ਕਿੰਨੇ ਕੁ ਟਾਈਮ ਤੋਂ ਇਸ ਪ੍ਰੋਬਲਮ ਦੇ ਵਿੱਚ ਹੈਗੇ ਹੋ? ਆਲਮੋਸਟ ਮੈਂ ਆਪਨੂੰ 15 ਇਅਰਸ ਤੋਂ ਹੋ ਹੀ ਚੱਲੇ ਆ। 15 ਇਅਰਸ ਹੋ ਗਏ? ਹਾਂਜੀ। ਤੁਸੀਂ ਪਹਿਲਾਂ ਕਦੇ ਕੋਈ ਇਹਦਾ ਟ੍ਰੀਟਮੈਂਟ ਲਿਆ ਕਦੇ? ਜੀ ਹਾਂਜੀ, ਮੈਡੀਸਨ ਸੀ ਐਲੋਪੈਥੀ ਚੱਲਦੀ ਮੇਰੀ, ਬਟ ਉਹ ਜਿੰਨਾ ਚਿਰ ਉਹਦਾ ਅਸਰ ਰਹਿੰਦਾ ਸੀ ਹਾਂਜੀ ਨਾ ਠੀਕ ਸੀ ਪੇਨ, ਬਸ ਤੇ ਫਿਰ ਉਸ ਤੋਂ ਬਾਅਦ ਫਿਰ ਉਹੀ ਕਹਾਣੀ ਸਾਰੀ ਫਿਰ? ਹਾਂਜੀ। ਠੀਕ ਹੈ, ਚਲੋ ਠੀਕ ਹੈ ਮੈਮ, ਆਪਾਂ ਆਪਣਾ ਫਸਟ ਸੈਸ਼ਨ ਸਟਾਰਟ ਕਰਦੇ ਹਾਂ। ਜੀ। ਲੈਟ ਅਸ ਸੀ। ठीक है, राइट इज होल्डिंग लेफ्ट, लेफ्ट लाओ। ठीक है मैम, थोड़ा जा तुम पिछे पेट अंदर करो। हाँ, पिछे होना। पेन जिथे आउगी, पेन है L5 रीजन पेन इतने ज्यादा या इतने ज्यादा? ऊपर तो थोड़ी L4 ते ज्यादा? ओके। L3 कट है? L2 है। L1 इतने भी है? मतलब अपने मैम इतने दो शॉट्स लगने ने, एक L2 ਦੇ ਉੱਤੇ this is pain area, L4 L5 ਦੇ ਕੋਲ this is pain area। ਠੀਕ ਹੈ, ਚਲੋ ਪਹਿਲਾਂ ਆਪਾਂ ਇਹਨਾਂ ਦਾ ਕਰੀਏ। ਲੰਬਾ ਸਾਹ ਲੈ ਕੇ ਛੱਡਿਓ, ਛੱਡ ਦੋ, ਬਿਲਕੁਲ ਖਾਲੀ, ਬਿਲਕੁਲ ਖਾਲੀ। ਹਲਕੀ ਜਿਹੀ ਪੇਨ ਆਊਗੀ। ਬਸ ਬਸ ਬਸ, stay there, stay there। पेन में लंबा सांस लेके छड्डो, खाली, बस। थोड़ी उठो, थोड़ा पढ़ लो। वॉक कर लो। किस जी गई पिछे वाली मैं? हाँ जी, आवा नहीं तो ठीक है। थल्ले वाली हैगी है? आवा नहीं कोई है। 1-2 मिनट, एक दो गेड़े और काट लो। एंड तुसी हुन अपने हुन देखो पेन का की हाल है। हाँ जी, पर आ इतने हजे नहीं है मेरी। ਜਿਹੜਾ ਮੈਂ ਪ੍ਰੈਸ ਕੀਤਾ ਸੀ ਮੈਂ ਉਹਦੀ ਗੱਲ ਨਹੀਂ नहीं। ਕਰਦਾ ਤੁਹਾਡੀ। हाँ जी। ਹਾਂ, ਲੱਤ 'ਚ ਟ੍ਰੈਵਲ ਹੋ ਰਹੀ ਸੀ? नहीं, लात जो हो रही थी हुन नहीं हो रही। ਲੱਤ 'ਚ ਨਹੀਂ ਹੋ ਰਹੀ? नहीं हो रही। ਮਤਲਬ ਤੁਹਾਡੀ ਲੈਫਟ ਲੈਗ ਦੇ ਵਿੱਚ ਤੁਸੀਂ ਇਦਾਂ ਦੱਸ ਰਹੇ ਸੀ ਨਾ हाँ ਇੱਥੇ जी, ਪੇਨ ਜਾ ਰਹੀ ਹੈ? जिदा मैं ਉਹ ਤੁਰਦੀ ਸੀ ਨਾ, हाँ, तो ਤੇ pain ਇਹਦੇ आ रही ਚ ਮੇਰੇ ਪੇਨ ਹੁੰਦੀ ਸੀ, ਉਹ ਨਹੀਂ ਮੈਨੂੰ ਫੀਲ ਹੋ ਰਹੀ। ਉਹ ਨਹੀਂ ਹੋ ਰਹੀ? हाँ जी, ठीक ਤੇ है। हाँ जी, बस ਹੁਣ ਆਵਨ ਚੀਜ਼ ਦੇ ਲੋਅਰ ਬੈਕ ਇੱਥੇ ਕਿ ਜੀ? ਇੰਨੀ ਕੁ ਹੈ ਇੱਥੇ ਸਟਿਫਨੈਸ ਜੀ ਹੈ? ਹੈ ਜੀ। ਇੱਕ ਦੋ ਗੇੜੇ ਹੋਰ ਕੱਢੋ ਫਿਰ। ਅੱਛਾ। ਹੁਣ ਤੁਰਨ 'ਚ ਕੰਫਰਟੇਬਲ ਫੀਲ ਕਰਦੇ? हाँ जी, ओके। ਹੁਣ ਆਪਾਂ ਮੈਂ ਕ੍ਰਾਸ ਚੈੱਕ ਕਰਦੇ ਹਾਂ ਜਿਹੜੀ ਏਰੀਆਸ ਨੂੰ ਆਪਾਂ ਕਵਰ ਕੀਤਾ ਸੀ, ਹਾਂਜੀ। ਤੁਹਾਨੂੰ ਪੇਨ ਆਈ ਸੀ ਕਿਦਾਂ? ਮੈਂ नहीं ठीक है, ओके। ਪੇਨ ਗਈ ਇੱਥੋਂ? हाँ जी। L1 L2 ਚੋਂ ਗਈ, ਠੀਕ ਹੈ। ਆਹ ਏਰੀਆ हाँ जी, ਹੈਗਾ, है। L5 is still there, ਹੈ ਨਾ? हाँ जी। ਤੇ ਹੁਣ ਮੈਂ ਨੀਚੇ ਨੂੰ ਚੈੱਕ ਕਰਦਾ, S1 हम्म। ਇੱਥੇ ਜ਼ਿਆਦਾ ਜਾਂ L5 ਤੇ ਜ਼ਿਆਦਾ? इतने ज्यादा है। L5 ਤੇ S2 ਇੱਥੇ ਤਾਂ ਨਹੀਂ ਹੈ? नहीं इतने। ਠੀਕ ਹੈ, ਮਤਲਬ L5 ਆਪਾਂ ਇੱਕ ਵਾਰੀ ਹੋਰ ਕਲੀਅਰ ਕਰਾਂਗੇ। ਠੀਕ ਹੈ, L5 ਉੱਠੋ।
वॉक करो। जी बहुत ਅੱਗੇ ਨੂੰ ਫਰਕ ਹੈ। काफी फर्क है। ਹਾਂਜੀ ਜਿਹੜੀ ਤੁਸੀਂ ਦੱਸ ਰਹੇ ਸੀ ਕਿ ਇੱਥੇ ਸਟਿਫਨੈਸ ਦੀ ਹਾਂਜੀ। ਹੈਗੀ ਹੈ, ਪੇਨ ਦੀ ਹੈ ਹਾਂਜੀ। ਲੋਅਰ ਬੈਕ ਦੇ ਵਿੱਚ ਹਾਂਜੀ ਰਿਡਿਊਸਡ, ਰਿਡਿਊਸ ਲੱਤ 'ਚ ਪੇਨ, ਨਹੀਂ ਲੱਤ ਲੱਤ 'ਚ ਨਹੀਂ ਹੈ। ਠੀਕ ਹੈ। ਹੁਣ ਆਪਣਾ ਕੰਸਰਨ ਸੀਗਾ ਸ਼ੋਲਡਰ ਦਾ। ਹਾਂਜੀ ਠੀਕ ਹੈ ਨਾ, ਸ਼ੋਲਡਰ ਤੁਹਾਨੂੰ ਆ ਏਰੀਆ 'ਚ ਜ਼ਿਆਦਾ ਹਾਂਜੀ ਇਹ both ਸੀ। side ਹੈ ਜੀ? ਹਾਂਜੀ both side stiffness ਆਉਂਦੀ ਹੈ। ਠੀਕ ਹੈ। ਆਕਸੀਪੇਟ ਆਪਾਂ ਲੈਫਟ ਸਾਈਡ ਦਾ ਕਰਨਾ ਤੇ ਕਹਿਣਾ ਦਾ T2 T4 and T5 ਕਰਨਾ, ਆਕਸੀਪੇਟ and T4 and T5 ਬਿਲਕੁਲ ਰਿਲੈਕਸ। ਦਰਦ ਹੁਣ ਹਾਂਜੀ ਹੋ ਗਿਆ? ਇੱਧਰ ਹੈ ਹੁਣ, ਇੱਧਰ ਜ਼ਿਆਦਾ ਲੱਗ ਰਿਹਾ? ਹਾਂਜੀ ਥੋੜੀ ਤਾਂ ਈਵਨ ਇਹ ਜ਼ਿਆਦਾ ਫਸਿਆ ਹੋਇਆ ਹੈ। ਤੁਸੀਂ ਮੋੜ ਸ਼ੋਲਡਰ ਨਹੀਂ ਹਿਲਾਣੇ, ਸਿਰਫ ਮੈਂ ਨੈਕ ਦੀ ਮੂਵਮੈਂਟ ਦੇਖਣੀ ਹੈ। ਈਜ਼ੀਲੀ ਕਿੱਥੇ ਜਾਂਦੀ ਹੈ। ਆ ਰੇਂਜ ਠੀਕ ਆ, ਆ ਰੇਂਜ ਵੀ ਥੋੜੀ ਠੀਕ ਆ, ਰੇਂਜ ਆਫ ਮੋਸ਼ਨ ਤੁਹਾਡੀ ਓਕੇ ਹੈ। ਹੁਣ ਮੈਮ ਆਕਸੀਪੇਟ ਤੇ ਲਿਫਟ ਤੋਂ ਬਾਅਦ ਦੇਖਿਓ ਹੁਣ ਤੁਹਾਡੇ ਮੂਵਮੈਂਟਸ 'ਚ ਜਿਹੜੀ ਥੋੜੀ ਆ ਸਟਿਫਨੈਸ ਆ ਉਹਨੂੰ ਕੀ ਰਿਲੀਫ ਹੈ? ਹਾਂਜੀ ਐਟ ਅ ਟਾਈਮ ਤੇ ਠੀਕ ਹੈ। At a time। ਇਹ ਤਾਂ ਹਾਂਜੀ ਬਾਅਦ ਚ ਪਤਾ ਲੱਗੇਗਾ ਵੀ ਕਿਵੇਂ ਆ। ਬਾਅਦ 'ਚ ਮਤਲਬ ਕਦੋਂ ਸੌਂ ਕੇ ਉੱਠਦੇ ਹੋ ਸੌਂ ਉਦੋਂ ਕੇ ਜ਼ਿਆਦਾ ਉੱਠਦੇ feel ਆ ਹੁੰਦਾ? ਹਾਂਜੀ ਜਦ ਸੌਣ ਲੱਗੇ ਆ। ਐਕਚੁਅਲੀ ਕੀ ਆ ਨਾ, ਤੁਹਾਡੇ ਆਹ T4 5 ਵੀ ਸਟਕ ਹੋਏ ਹੋਏ ਨੇ। ਅੱਛਾ ਹੁਣ ਪਹਿਲਾਂ ਨਾਲੋਂ ਕੀ ਡਿਫਰੈਂਸ ਆਇਆ? ਅਭੀ ਨੂੰ ਬੋਡੀ ਥੋੜੀ ਬਹੁਤ ਜ਼ਿਆਦਾ ਰਿਲੈਕਸ ਫੀਲ ਕਰ ਰਿਲੈਕਸ ਹੋ ਗਈ, ਹਾਂਜੀ ਗਰਦਨ ਤੇ ਜਿਹੜਾ ਖਿਚਾਅ ਜਿਹਾ ਸੀ ਤੇ ਉਹ ਵੀ ਘਟ ਗਿਆ। ਉਹ ਵੀ ਘਟ ਗਿਆ। ਹਾਂਜੀ ਮੇਨ ਗੱਲ ਮੇਰੀ ਆ ਪੇਨ ਬਹੁਤ ਘਟ ਗਿਆ। ਲੋਅਰ ਬੈਕ ਦੀ। ਹਾਂਜੀ ਨਹੀਂ ਤਾਂ ਹੁਣ ਜਦੋਂ ਦੀ ਮੈਂ ਆਈ ਮੇਰੇ ਕੋ ਬੈਕ ਨਹੀਂ ਸੀ ਹੁੰਦਾ ਨਾ ਤੋੜ ਹੁੰਦਾ ਸੀ ਅੱਛਾ, ਤੇ ਹੁਣ ਮੈਨੂੰ ਲੱਗ ਰਿਹਾ ਵੀ ਵੀ ਠੀਕ ਆ। ਕਾਫੀ ਫਰਕ ਹੈ। ਤੁਹਾਨੂੰ ਬਸ ਅਜੇ ਮੈਂ ਸ਼ੋਲਡਰ ਏਰੀਏ ਤੇ T4 T5 ਦੇ ਸ਼ਾਟਸ ਦੇ T4 5 T4 5 1 2 3 4। ਅੱਛਾ ਮੈਮ ਇੱਥੇ ਕਿੰਨੀ ਕੁ ਪੇਨ ਆਉਂਦੀ ਹੈ? ਹਾਂਜੀ ਹੈਗੀ ਹੈ ਜਦੋਂ ਪ੍ਰੈਸ ਕਰ ਰਹੇ ਹਾਂਜੀ। ਮਤਲਬ ਬਿਟ ਔਨ ਦਿਸ ਸਾਈਡ, ਕਿਉਂਕਿ ਤੁਹਾਡੇ ਲੈਫਟ ਨੋਮੀਨੇਟਿੰਗ ਪੇਨਸ ਨੇ ਨਾ, ਜੀ। ਆਹ ਸਾਈਡ ਜ਼ਿਆਦਾ, ਆਹ ਸਾਈਡ ਘੱਟ ਘੱਟ ਆ। ਠੀਕ ਹੈ, ਆਓ ਮੈਮ ਸਲੋਲੀ ਬੇਟਾ। ਟੈਨਸ਼ਨ ਨਹੀਂ ਜ਼ਿਆਦਾ। ਨਹੀਂ ਹੁਣ ਮੈਡਮ ਕ੍ਰਾਸ ਚੈੱਕ ਕਰੋ ਤੁਹਾਡੇ ਆ ਏਰੀਆ 'ਚ ਕਿੰਨਾ ਕੁ ਰਿਲੈਕਸ ਆ। ਜੀ ਠੀਕ ਹੈ। ਹੁਣ ਓਵਰਆਲ ਮੈਨੂੰ ਇੱਕ ਵਾਰੀ ਚੈੱਕ ਕਰਕੇ ਜਿਹੜੀ ਵੀ ਮੂਵਮੈਂਟ ਤੁਹਾਨੂੰ ਪੇਨ ਦਿੰਦੀ ਸੀਗੀ ਹਾਂਜੀ। ਉਹ ਮੂਵਮੈਂਟ ਚੈੱਕ ਕਰੋ ਵੀ ਹਾਂ ਮੈਨੂੰ ਝੁੱਗੇ ਦੇ ਦਰਦ ਹੁੰਦਾ ਜਾਂ ਲੱਤ ਚੱਕੇ ਦੇ ਕਿਸੇ ਮੂਵਮੈਂਟ 'ਚ ਤੁਹਾਨੂੰ ਪੇਨ ਆਉਂਦੀ ਹੈ ਉਹ ਚੈੱਕ ਕਰੋ। ਬਾਕੀ ਠੀਕ ਹੈ ਬਸ ਬਹੁਤ ਘੱਟ ਆ ਬਟ ਇਹਦੇ ਵਿੱਚ ਮੇਰੇ ਅਜੇ ਵੀ ਥੋੜੀ ਜੀ ਸਟਿਫਨੈਸ ਫੀਲ ਹੁੰਦੀ ਹੈ ਲੋਅਰ ਦੇ ਵਿੱਚ। ਲੋਅਰ ਵਿੱਚ ਕੋਈ ਨਹੀਂ, ਉਹ ਮੈਂ ਕਰਦਾ। ਬਾਕੀ almost ਉੱਪਰੋਂ ਠੀਕ। ਸ਼ੋਲਡਰ ਏਰੀਆ ਠੀਕ ਹੈ? ਹਾਂਜੀ ਠੀਕ ਹੈ। ਕੋਈ ਕੰਪਲੇਂਟ ਤਾਂ ਨਹੀਂ, ਸ਼ੋਲਡਰ ਨਹੀਂ, ਏਰੀਆ ਨਹੀਂ। ਸਿਰਫ ਤੁਹਾਨੂੰ ਆ ਏਰੀਆ ਦੇ ਆ ਵਿੱਚ ਏਰੀਆ ਵਿੱਚ ਆ ਹਾਂਜੀ heaviness ਆ ਇਹਦੇ ਵਿੱਚ ਹੈਵੀਨੈਸ ਠੀਕ ਹੈ। ਰਾਈਟ ਸਾਈਡ ਦੀ ਲੈਗ ਹਿਲਾਓ, ਰਾਈਟ ਸਾਈਡ ਦੀ, ਰਾਈਟ ਇਜ਼ ਪੁਲਿੰਗ ਲੈਫਟ ਤੇ ਲੈਫਟ ਦੀ ਹਿਲਾਓ, ਲੈਫਟ ਦੀ ਤਕਰੀਬਨ ਨੋ ਪੁਲ, ਰਾਈਟ ਇਜ਼ ਪੁਲਿੰਗ, ਰਾਈਟ ਦੀ ਪੁਲ ਹੈਗੀ ਹੈ। ऊपर में देखना तुसी फिर आ साइड में ग्रिप बना के रखो अपने रिस्ट की। हाँ आ जाओ हुण वॉक करो। हुण मैनू लोअर बैक की स्टिफनेस बारे दसो। लोअर बैक की स्टिफनेस गई ਕਾਫੀ ਹੁਣ ਠੀਕ ਹੈ। हम ठीक है। ਹਾਂਜੀ ਹੈਗੀ ਆ ਬਟ ਤੁਸੀਂ ਕਹ ਲਓ 10% ਅਜੇ ਵੀ ਮੇਰੇ ਥੋੜੀ ਇੱਧਰਲੀ ਸਾਈਡ ਤੇ ਹੈਗੀ पेन 10%। ਹਾਂਜੀ ठीक है, वो पर लेग दी कर दिया हम सेटिंग ਹਾਂਜੀ ਤੇ
क्योंकि थोड़ा L5 हाँ ठीक हो गई और बस L5 थोड़ा 100% क्लियर होया नहीं सी ਹਾਂਜੀ। ਤੇ मैं देखदा कि पेंट लेना L5 ਦੀ मैंने विल से लेफ्ट लेग है ना ਤੁਹਾਡੀ ਹਾਂਜੀ ਲੈ ਅੱਛਾ ਮੈਨੂੰ ਇੱਕ ਗੱਲ ਦੱਸਿਓ ਕਿ ਤੁਹਾਨੂੰ ਇੱਥੇ ਕਾਫੀ ਪੇਨ ਇੱਧਰ ਰਾਈਟ ਨਹੀਂ नहीं लेफ्ट साइड काफी पेन आती है हाँ जी। ओके नॉर्मली मैं लोशन यूज किया मैं ठीक है थोड़े सिर्फ इस एरिया की पेन नु चेकन वास्ते पेन तो नहीं मैम नहीं ठीक है ठीक है बिल्कुल रिलैक्स ना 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 आना नहीं इधर खुला छोड़िए ਤੁਹਾਨੂੰ ਆਹੀ ਗੋਡੇ ਚ ਪੇਨ ਆ ਨਾ ਹਾਂਜੀ ਹਾਂ ਮੈਂ ਹੁਣ ਇੱਕ ਵਾਰੀ ਵਾਕ ਕਰੇ और नहीं है जी हाँ थैंक यू लोअर बैक ठीक है हाँ जी मैं तुम क्या ना वो क्लिक हो गई हैं हाँ दैट जी। मींस पेन नहीं रिड्यूस होनी नहीं तो मेरे को रात को बहुत पेन हो रही थी अच्छा हाँ जी हुण नहीं पेन होंगे ठीक है मतलब हुण रिलैक्स है ਹੁਣ ਸਾਰਾ ਕ੍ਰਾਸ हाँ ਚੈੱਕ ਕਰਕੇ जी ਦੱਸੋ नहीं ठीक है हुण ਠੀਕ ਹੈ हाँ जी। ਲੋਅਰ ਬੈਕ 'ਚ ਕੋਈ ਪੇਨ नहीं ठीक ठीक है है। बिल्कुल हाँ जी ਤੇ ਲੈਗ 'ਚ ਪੇਨ ਤਾਂ ਨਹੀਂ ਆ ਰਹੀ नहीं लाइक भी नहीं ਸ਼ੋਲਡਰ ਦੀ ਸਟਿਫਨੈਸ ਤੁਸੀਂ ਕਹੀ ਸੀ हाँ जी ठीक है हाँ जी ਹੈਪੀ ਹੋ ਫਸਟ ਸੈਸ਼ਨ ਦੇ ਨਾਲ हाँ जी बहुत ਤੁਹਾਡੀ 15-20 ਸਾਲ ਪੁਰਾਣੀ ਪ੍ਰੋਬਲਮ ਸੀਗੀ हाँ जी मतलब इतना relax बॉडी feel- को बहुत रिलैक्स फील कर रही है हाँ जी ਚਲੋ ਥੈਂक ਯੂ ਮੈਮ थैंक यू सो मच